वेलकम है गाइस ਤੁਹਾਡੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ ਤੇ ਅੱਜ ਚੱਲੇ ਆਂ ਪਲਟਾਵੇਂ ਹਲ ਛੱਡਣ ਤੇ ਜਾ ਕੇ ਸਾਨੂੰ ਉੱਥੇ ਹੀ ਮਿਲਦੇ ਆਂ ਪੰਪ ਤੇ ਆ ਗਈ ਸੀਗੀ ਤੇਲ ਘੱਟ ਸੀਗਾ ਹੈ ਹੀ ਨਹੀਂ ਜਮਾ ਤੇ ਤੇਲ ਪਵਾ ਲਈਏ ਪਹਿਲਾਂ ਕਰਾਉਨੇ ਆ ਫੁੱਲ ਤੇ ਫੇਰ ਚੱਲਦੇ ਆਂ ਕਣਕ ਬੀਜਣ ਆ ਟਰੈਕਟਰ ਦੀ ਫੁੱਲ ਹੋ ਗਈ ਟੈਂਕੀ ਤੇ ਦੂਜਾ ਟਰੈਕਟਰ ਵੀ ਆ ਗਿਆ ਉਹਦੀ ਵੀ ਫੁੱਲ ਕਰਨੀ ਆ ਤੇ ਆਪਾਂ ਜਾਨਾ ਪਲਟਾਵੇਂ ਕੱਢ ਕੇ ਆਉਨੇ ਆ ਚੱਲਦੇ ਹਾਂ ਸੁਸਾਇਟੀ ਪਹੁੰਚ ਗਏ ਸੀਗੇ ਅਤੇ ਗੇਟ ਖੋਲ੍ਹਣ ਲੱਗਿਆ ਹੋਇਆ ਅਤੇ ਕੱਢ ਦਈਏ ਕੱਢ ਕੇ ਮਿਲਦੇ ਹਾਂ ਪਲਟਾਵੇਂ ਹਲ ਕੱਢਤੇ ਅਤੇ ਹੁਣ ਚੱਲੇ ਹਾਂ ਘਰ ਨੂੰ ਅਤੇ ਬਹੁਤ ਮਸਾ ਨਿਕਲਿਆ ਪਤਾ ਨਹੀਂ ਕੀ ਹੋ ਗਿਆ ਸੀਗਾ ਫਸ ਗਏ ਹੀ ਗਏ ਸੀਗੇ ਲੈਂਕਾਂ 'ਚ ਅਤੇ ਹੁਣ ਕੱਢ ਕੇ ਚੱਲੇ ਹਾਂ ਅਤੇ ਚੱਲ ਕੇ ਸੁਪਰ ਸੀਡਰ ਪਾਉਂਦੇ ਹਾਂ ਕਹਿੰਦੇ ਪੱਠੇ ਲੈ ਜਾਣਾ ਵਾ ਵੀ ਆਦੋ ਵੀ ਆਦੋ ਨਾ ਪੰਪ ਮਾਰ ਦੇ ਔਖਾ ਸੌਖਾ ਸਟਾਰਟ ਕਰ ਲਿਆ ਇਹਨੂੰ ਅਤੇ ਹੁਣ ਇੱਥੇ ਸੂਏ 'ਤੇ ਲਾਤਾ ਰੋੜ ਕੇ ਕਰ ਲਵਾਂਗੇ ਸਟਾਰਟ ਆਹ ਮਜ਼ੇ ਤੋਂ ਸਟਾਰਟ ਹੋਇਆ ਹੀ ਨਹੀਂ ਤੀਜੇ ਗੇਅਰ 'ਚ ਧੱਕਾ ਲਵਾਈ ਗਿਆ ਅਤੇ ਉਹ ਲੱਗੇ ਹੋਏ ਆ ਵੱਢਣ ਚੌਕ ਕੀਤੀ ਹੋਈ ਜਿਹੜੇ ਪਹਿਲਾਂ ਦੇਖੀ ਨਹੀਂ ਹੈਗੀ ਬਾਅਦ 'ਚ ਮੈਂ ਵੀ ਨਹੀਂ ਦੇਖੀ ਉਵੇਂ ਸਟਾਰਟ ਕਰੀ ਗਏ ਅਤੇ ਉਹ ਲੱਗੇ ਹੋਇਆ ਵੱਢਣ ਅਤੇ ਵੱਢ ਲੈਣਾ ਅਤੇ ਸਟਾਰਟ ਕਰਕੇ ਅਤੇ ਫਿਰ ਲੈ ਕੇ ਚੱਲਦਾ ਘਰ ਨੂੰ ਅਤੇ ਉਦੋਂ ਬਾਅਦ ਮੈਂ ਜਾਣਾ ਕਣਕ ਬੀਜਣ ਡੈਡੀ ਗਿਆ ਹੋਇਆ ਫਿਰ ਮੈਂ ਜਾਣਾ ਅਤੇ ਉੱਧਰ ਕਮਲ ਲੱਗਿਆ ਹੋਇਆ ਬਾਹਣ ਉਹ ਜਾ ਕੇ ਬਾਅਦ 'ਚ ਦਿਖਾਉਂਦੇ ਹਾਂ ਬਹੁਤ ਔਖਾ ਸਟਾਰਟ ਕੀਤਾ ਅਤੇ ਪਰ ਕਰ ਲਿਆ ਅਤੇ ਹੁਣ ਟਰਾਲੀ ਪਾਉਂਦੇ ਹਾਂ ਅਤੇ ਫਿਰ ਚੱਲਦੇ ਹਾਂ ਕਣਕ ਬੀਜਣ ਉਹ ਹੋ ਗਿਆ ਮਗਰ ਤੱਕੇ ਅੱਕ ਬਹੁ ਗਏ ਇੱਕ ਤਾਂ ਉਹ ਟਰਾਲੀ ਜਿਹੜਾ ਵੱਜੇ ਆ ਗਏ ਸੀਗੇ ਟਰੈਕਟਰ ਕੋਲ ਜੀ ਅਤੇ ਚੱਲਦਾ ਅਤੇ ਆਹ ਰਹਿ ਗਿਆ ਥੋੜ੍ਹਾ ਜਿਹਾ ਖੱਤਾ ਬੀਜਣ ਵਾਲਾ ਅਤੇ ਉਹ ਪਰਾਂ ਬੀਜਿਆ ਏ ਅਤੇ ਆਉਣਾ ਦੇਖਦੇ ਹਾਂ ਬੀਜਦੇ ਹਾਂ ਬੀਜ ਕੇ ਗਾਂ ਦੀ ਗਾਂ ਦਿਖਾਉਂਦੇ ਨਾਲ ਕੀ ਕੰਮ ਕਰਦੇ ਹਾਂ ਅੱਜ ਅਤੇ ਉੱਧਰ ਕੰਮ ਰੂਟਾਵੇਟਰ ਫੇਨ ਲੱਗਿਆ ਹੋਇਆ ਇੱਕ ਅੱਧੀ ਕਲਿੱਪ ਜੋੜ ਦੂੰ ਉਹਨੇ ਬਣਾਈ ਹੋਈ ਆਪਾਂ ਲੱਗੇ ਹਾਂ ਰੂਟਾਵੇਟਰ ਨਾਲ ਬਾਹਣ ਕੱਲ੍ਹ ਖੇਤ ਪਲਟਾਏ ਸੀਗੇ ਅਤੇ ਉੱਧਰ ਦੂਜਾ ਰੇਟਰ ਚੱਲਦਾ ਸੁਪਰ ਹੀਟਰ 'ਤੇ ਮਿਲਦੇ ਤੁਹਾਨੂੰ ਬਾਬੂ ਕੇ ਲਾਗੇ ਸੀਗੇ ਬੀਜਣ ਅਤੇ ਆਹ ਮੇਰੀ ਬੀਜੀ ਹੋਈ ਆ ਹੋ ਵੀ ਗਈ ਅਤੇ ਆਹ ਅੱਜ ਬੀਜਤੀ ਇਹ ਵੀ ਹੋ ਜਾਣੀ ਆ ਬੀਜ ਬੂਜ ਕੇ ਫਿਰ ਚੱਲਦੇ ਹਾਂ ਹੋਰ ਕੰਮ ਕਰਨ ਦੇਖਦੇ ਹਾਂ ਨਾਲ ਦੀ ਨਾਲ ਘਰ ਆ ਗਏ ਸੀਗੇ ਅਤੇ ਟਰੈਕਟਰ ਲਾਤਾ ਅੰਦਰ ਅਤੇ ਹੁਣ ਦੇਖਦੇ ਹਾਂ ਗਾਂ ਦੀ ਗਾਂ ਕੀ ਕਰਨਾ ਅਤੇ ਆਲੂਆਂ ਦੀ ਵੀ ਤੂੰ ਆਈਆਂ ਨਿਕਲ ਆਈਆਂ ਅਤੇ ਦਿਖਾਉਂਦਾ ਆਹ ਦੇਖੋ ਵਿੱਚ ਵਿੱਚ ਨਿਕਲ ਆਈਆਂ ਅਤੇ ਬਸ ਇਹਨਾਂ ਨੂੰ ਵੀ ਦੇਖਦੇ ਹਾਂ ਕੱਲੂ ਕੁੱਲੂ ਜਾਂ ਪਰਸੋਂ ਨੂੰ ਬੀਜ ਦਾਂਗੇ ਅਤੇ ਦਿਖਾਉਂਦੇ ਹਾਂ ਗਾਂ ਦੀ ਗਾਂ ਖੱਤੇ ਜਾ ਕੇ ਸੀਗੇ ਸੁਹਾਗਾ ਲੈ ਕੇ ਅਤੇ ਹੁਣ ਤਾਇਆ ਦੇਖਦਾ ਚੈੱਕ ਕਰਕੇ ਅਤੇ ਹੁਣ ਮਾਰਨੇ 'ਚ ਸੁਹਾਗਾ ਸਾਰੇ ਖੱਤਿਆਂ 'ਚ ਕਿੰਨਾਂ 'ਚ ਖੱਤੇ ਪਲਟੇ ਸੀਗੇ ਅਤੇ ਨੀਵਾਂ ਵਾ ਕਰ ਦਿੰਦੇ ਹਾਂ ਉੱਚਾ ਅਤੇ ਇੱਧਰ ਖਾਲ ਜਿਹਾ ਪੈ ਗਿਆ ਹੁਣ ਉਹ ਭਰਨਾ ਪੈਣਾ ਸੁਹਾਗੇ ਨਾਲ ਕਿਹੜਾ ਪਾਸਾ ਘੁਮਾਵਾਂ ਦੇਖ ਲਿਆ ਇੱਕ ਵਾਰੀ ਚੈੱਕ ਕਰ ਲਓ ਇੱਧਰ ਖਾਲ ਪੈ ਗਿਆ ਸੀਗਾ ਸੜਕ ਨਾਲ ਉਹ ਹੁਣ ਦੇਖਦੇ ਹਾਂ ਮਾੜਾ ਮਾੜਾ ਸੁਹਾਗਾ ਮਾਰ ਕੇ ਭਰ ਦਿੰਦੇ ਹਾਂ ਅਤੇ ਫਿਰ ਕੱਲੂ ਕੁੱਲੂ ਕਣਕ ਬੀਜ ਦਾਂਗੇ ਇਹ 'ਚ ਆ ਜਾਓ ਸੁਹਾਗਾ ਮਾਰਦੇ ਹਾਂ ਫਿਰ ਹੀ ਜਾਂਦੇ ਸੁਹਾਗਾ ਬਸ ਐਂ ਭਰਨਾ ਵਾ ਅਤੇ ਉਦੋਂ ਬਾਅਦ ਛੋਟੇ ਲੋੜ ਸੁਹਾਗਾ ਮਾਰ ਦਾਂਗੇ ਐਂ ਅਤੇ ਫਿਰ ਪੱਧਰ ਜਿਹਾ ਹੋ ਜੂਗਾ ਖੱਤਾ ਅਤੇ ਘਰ ਫੋਨ ਕੀਤਾ ਬੰਦਾ ਬੋਰੀਆਂ ਲੈ ਕੇ ਆਉਂਦਾ ਜਾਨੂੰ ਇਹਦੇ ਬੋਰੀਆਂ ਧਰਨੀਆਂ ਪੈਣੀਆਂ ਉਹਨੂੰ ਚੇਤੀ ਕੀਤਾ ਉਹ ਆਉਂਦਾ ਸਕੂਟਰ ਲਈ ਇੰਡੀਕੇਟਰ ਪੱਟੋ ਦੇੜੀ ਲਾਈ ਆਉਂਦਾ ਵਾ ਅਤੇ ਹੁਣ ਭਰ ਕੇ ਰੱਖਦੇ ਹਾਂ ਬੋਰੀਆਂ ਅਤੇ ਦੇਖਦੇ ਹਾਂ ਦੋ ਦੋ ਰੱਖਦੇ ਹਾਂ ਪਤਾ ਨਹੀਂ ਜਾਂ ਇੱਕ ਇੱਕ ਉਹ ਦੇਖਦੇ ਹਾਂ ਇੰਡੀਕੇਟਰ ਤੋਂ ਦੇਣੀ ਲਾਈ ਆਉਂਦਾ ਵਾ
ਚੱਲ ਆ ਜਾ ਲਾ ਲਾ ਬੋਰੀਆਂ ਭਰ ਲਈਏ ਆ ਜਾ ਅਤੇ ਨਾਲ ਦੀ ਨਾਲ ਤੁਹਾਨੂੰ ਸਾਰਾ ਕੁਝ ਦਿਖਾਉਂਦੇ ਹਾਂ ਕੀ ਕੀ ਕਰਦੇ ਹਾਂ ਪੰਗੇ ਵੀ ਲਵਾਂਗੇ ਟਰੈਕਟਰ ਨਾਲ ਅਤੇ ਕਰਦੇ ਹਾਂ ਜਾਨੂੰ ਕਮਲ ਆ ਜੂਗਾ ਅਤੇ ਜਾਨੂੰ ਫਿਰ ਦੂਜਾ ਟਰੈਕਟਰ ਵੀ ਆ ਜੂਗਾ ਅਤੇ ਫਿਰ ਪੰਗੇ ਲੈਂਦੇ ਹਾਂ ਟਰੈਕਟਰਾਂ ਨਾਲ ਥੋੜ੍ਹੇ ਥੋੜ੍ਹੇ ਚਾਰ ਬੋਰੀਆਂ ਭਰ ਲਈਆਂ ਅਤੇ ਹੁਣ ਇਹਨਾਂ ਨੂੰ ਰੱਖਦੇ ਹਾਂ ਉਹਦੇ ਉੱਤੇ ਸੁਭਾਗੇ ਉੱਤੇ ਅਤੇ ਮਾਰਦੇ ਹਾਂ ਹਾਕ ਮੰਨਦੇ ਜਾਨੂੰ ਪਹਿਲਾਂ ਮੂੰਹ ਇਹਨਾਂ ਦੇ ਅਤੇ ਮੰਨ ਲਈਏ ਮੂੰਹ ਅਤੇ ਫਿਰ ਮਿਲਦੇ ਤਾਂ ਰੱਖਣੀ ਆ ਕਹਿੰਦੇ ਕਲੋਲ ਹੀ ਲੱਗ ਗਈ ਉੱਤਰ ਕੇ ਦੇਖਿਆ ਦੋ ਬੋਰੀਆਂ ਉੱਤਰ ਪਈਆਂ ਇੱਕ ਇੱਧਰ ਅਤੇ ਇੱਕ ਬੋਰੀ ਉਹ ਡਿੱਗੀ ਪਈ ਆ ਹੁਣ ਪਤਾ ਲੱਗਿਆ ਦੂਜੀ ਵਾਰੀ ਫੇਰ ਲੱਗੇ ਸੀਗੇ ਅਤੇ ਰੱਖਦੇ ਹਾਂ ਇਹਨੂੰ ਰੱਖ ਕੇ ਫੇਰ ਫੇਰਦੇ ਹਾਂ ਦੂਜੀ ਵਾਰੀ ਇੱਕ ਵਾਰੀ ਫੇਰਤਾ ਅਤੇ ਹੁਣ ਦੂਜੀ ਵਾਰੀ ਫੇਰਦੇ ਹਾਂ ਰੱਖ ਲਈਆਂ ਹੁਣ ਦੋਨੋਂ ਸੋਨੋ ਬੋਰੀਆਂ ਅਤੇ ਇੱਕ ਡਹਿ ਗਈ ਸੀਗੀ ਅਤੇ ਹੁਣ ਦੂਜੀ ਵਾਰੀ ਫੇਰਨ ਲੱਗੇ ਹਾਂ ਅਤੇ ਦੂਜੀ ਵਾਰੀ ਫੇਰ ਕੇ ਦੇਖਦੇ ਹਾਂ ਖੱਤਾ ਵਧੀਆ ਬਣ ਗਿਆ ਠੀਕ ਆ ਨਹੀਂ ਤਾਂ ਤੀਜੀ ਵਾਰੀ ਇੱਕ ਵਾਰੀ ਹੋਰ ਫੇਰਨਾ ਪੈਣਾ ਅਤੇ ਹੁਣ ਦੂਜੀ ਵਾਰੀ ਫੇਰਦੇ ਹਾਂ ਬਾਕੀ ਕਿਹੜਾ ਰਹਿ ਗਿਆ ਸਵੇਰੇ ਫੇਰਾਂਗੇ ਅਤੇ ਹੁਣ ਚੱਲਦੇ ਹਾਂ ਘਰ ਨੂੰ ਹਨੇਰਾ ਬਹੁਤ ਹੋ ਗਿਆ ਅਤੇ ਚੱਲ ਕੇ ਘਰ ਮਿਲਦੇ ਹਾਂ ਘਰ ਆ ਗਏ ਸੀਗੇ ਅਤੇ ਲੱਗੀਆਂ ਸਲਾਂਸਰ ਬਦਲਣ ਆਹ ਸਲਾਂਸਰ ਸੋਹਣਾ ਜਿਹਾ ਨਹੀਂ ਲੱਗਦਾ ਅਤੇ ਹੋਲੈਂਡ ਵਾਲਾ ਲਾਉਂਦੇ ਹਾਂ ਉਹਦੇ ਤਾਂ ਲੱਗਿਆ ਹੋਇਆ ਅਤੇ ਇਹਦੇ ਵੀ ਬਦਲਦੇ ਹਾਂ ਹੈਂ ਇਹਦੇ ਵੀ 3000 ਰੁਪਇਆ ਲਾਇਆ ਹੋਇਆ ਇਹਨੂੰ ਵੀ ਲਾਈਏ ਇਹਦੇ ਤਾਂ ਪੈਸੇ ਵਿੱਚ ਹੀ ਦਿੱਤੇ ਹੋਏ ਆਹ ਸਲਾਂਸਰ ਦੇ ਤਾਂ ਅਤੇ ਇਹਨੂੰ ਲੱਗਿਆ ਖੋਲ੍ਹਣ ਅਤੇ ਲਾ ਕੇ ਫਿਰ ਦਿਖਾਉਂਦੇ ਹਾਂ ਵਜ੍ਹਾ ਜਿਹਾ ਵਾ ਐਡਾ ਟਰੈਕਟਰ ਆ ਵਜ੍ਹਾ ਜਿਹਾ ਹੀ ਆ ਇੱਕ ਵਾਰੀ ਦੂਰੋਂ ਦੇਖੋ ਵਾਲਾ ਬਚਾ ਜਿਹਾ ਦਿੱਤਾ ਹੋਇਆ ਸਲਾਂਸਰ ਐਡਾ ਟਰੈਕਟਰ ਦਿੱਤਾ ਹੋਇਆ ਉਹਦੇ ਦੇਖੋ ਕਿੰਨਾ ਘੈਂਟ ਲੱਗਦਾ ਨਹੀਂ ਉਹ ਲੈਣ ਦਾ ਲੱਗਿਆ ਅਤੇ ਹੁਣ ਇਹਦੇ ਵੀ ਲਾ ਦਈਏ ਅਤੇ ਲਾ ਕੇ ਫਿਰ ਦਿਖਾਉਣਾ ਚੰਗੀ ਤਰ੍ਹਾਂ ਹਾਂ ਦੇਖੋ ਕਿੱਥੇ ਚਲਿਆ ਗਿਆ ਸਲਾਂਸਰ ਹੁਣ ਘੈਂਟ ਲੱਗਦਾ ਬਾਕੀ ਦੇਣੇ ਦਿਖਾਵਾਂਗੇ ਹੁਣ ਹਨੇਰੇ 'ਚ ਤਾਂ ਇੰਨਾ ਦਿਖਣਾ ਨਹੀਂ ਹੈਗਾ ਜਾਲੀ ਨੂੰ ਟਾਈਆਂ ਲਾ ਦਾਂਗੇ ਅੱਜ ਡੇ ਆ ਦੂਜਾ ਅਤੇ ਇੱਧਰ ਗੱਟੂ ਰੱਖਣ ਲੱਗੇ ਹੋਏ ਆ ਰੋਟਾਵੇਟਰ 'ਤੇ ਕਹਿੰਦੇ ਡੂੰਘਾ ਪੂਰਾ ਘਵਾਉਣਾ ਡੂੰਘਾ ਪੂਰਾ ਘਵਾਉਣਾ ਅਤੇ ਆਪਾਂ ਪਾਉਣੀ ਆ ਟਰਾਲੀ ਅਤੇ ਆਲੂ ਲੈ ਕੇ ਜਾਣੇ ਖੱਤੇ 'ਚ ਅਤੇ ਇਹ ਜਾਣੂ ਫੇਰਦਾ ਰੋਟਾਵੇਟਰ ਅਤੇ ਕਹਿੰਦੇ ਬੰਦਿਆਂ ਦੀ ਬੱਸ ਕਰਾਊ ਅੱਜ ਬੋਰੀਆਂ ਮਿੱਟੀ ਦੀਆਂ ਚਕਾ ਚਕਾ ਕੇ ਕੱਲ੍ਹ ਮਾਸਾ ਤਾਂ ਸੁਭਾਗੇ ਦੇ ਧਰੀਆਂ ਸੀਗੀਆਂ ਕਾਹਦੀ ਤਾਂ ਕਿਹਾ ਸੀ ਇੱਕ ਪਾਸਾ ਦੀਆਂ ਰੱਖ ਲਓ ਬਾਕੀ ਦੇਖਦੇ ਹੋਰ ਵੇਚੀ ਨਾ ਕੁਦਰਤੀ ਦੇ ਕੇ ਧਿਆਨ ਰੱਖੀ ਚਲੋ ਬਾਕੀ ਨਾਲ ਦੀ ਨਾਲ ਦਿਖਾਉਂਦੇ ਹਾਂ ਤੁਹਾਨੂੰ ਕਹਿੰਦੇ ਮੁੰਡੇ ਹਾੜਦੇ ਨਹੀਂ ਚਾਰੋ ਗੱਟੂ ਵਿਖਾ ਲਏ ਰੋਟਾਵੇਟਰ 'ਤੇ ਬਾਜੇ ਵਜਾਉਣਗੇ ਲੱਗਦਾ ਅੱਜ ਰੋਟਾਵੇਟਰ 'ਤੇ ਓਏ ਬਾਜੇ ਨਾ ਵਜਾ ਦਿਓ ਵਿਚਾਰੇ 'ਤੇ ਹੋਰ ਆਪਾਂ ਕੰਮ ਤੋਂ ਵੀ ਜਾਈਏ ਬਾਕੀ ਦੇਖਦੇ ਹਾਂ ਜੀ ਡੂੰਘਾ ਕਿੰਨਾ ਜਾਂਦਾ ਡੂੰਘਾ ਘੱਟ ਜਾਂਦਾ ਏ ਅਤੇ ਇੱਧਰ ਹੁੱਕ ਪਾਉਣ ਲੱਗਿਆ ਹੋਇਆ ਪਾ ਦਈਏ ਹੁੱਕ ਚੱਲੀਏ ਫਿਰ ਗਾਹਾਂ ਕਰਾਂ ਅਤੇ ਗਾਹਾਂ ਕਰ ਦਈਏ ਫਿਰ ਪਾ ਲਈਏ ਹੁੱਕ ਕਹਿੰਦੇ ਮੁੰਡੇ ਰੋਟਾਵੇਟਰ 'ਤੇ ਚੱਲੇ ਆ ਅਤੇ ਆਟੋ ਖਰਾਬ ਹੋ ਗਿਆ ਇਹ ਹਲੇ ਦਿਖਾਉਣ ਚੱਲੇ ਆ ਲੋਕ ਹੀ ਨਹੀਂ ਆਇਆ ਅਤੇ ਉਹ ਚੱਲੇ ਆ ਰੋਟਾਵੇਟਰ ਫਿਰ ਮੈਂ ਅੰਦਰ ਜਾ ਕੇ ਦਿਖਾਉਂਦਾ ਆਲੂ ਲੱਗਦੇ ਆ ਇੱਧਰ ਮੰਦੇ ਆਲੂ ਲੱਦਣ ਲੱਗੇ ਹੋਏ ਆ ਲੱਦ ਦਿਉ ਫਿਰ ਚੱਲੀਏ ਅਤੇ ਫਿਰ ਆ ਗੱਟੂ ਵੀ ਰਿਓ ਦੇ ਰੱਖਣ ਆ ਅਤੇ ਲੱਗੇ ਹੋਏ ਆ ਲੱਦਣ ਥੋੜ੍ਹੇ ਹੀ ਰਹਿ ਗਏ ਆ 60 ਗੱਟੂ ਆ ਸਾਰੇ ਹੀ ਲੱਦਣੇ ਆ ਠੀਕ ਆ ਭਰ ਦਿਉ ਟਰਾਲੀ ਨੂੰ ਫਿਰ ਚੱਲਦੇ ਹਾਂ ਖੱਤੇ 'ਚ ਗੱਟੂ ਲੱਦ ਲਏ ਸਾਰੇ 60 ਦੇ 60 ਅਤੇ ਇੱਧਰ ਮੰਦੇ ਕੱਢਣ ਲੱਗੇ ਡੀਜ਼ਲ ਵਾਲੀ ਟੈਂਕੀ ਅਤੇ ਡੀਜ਼ਲ ਭਰਾ ਕੇ ਲੈ ਕੇ ਗਾਹ ਪੂਰਾ ਪਾ ਕੇ ਰੱਖਦੇ ਆ ਹੁਣ ਲੱਗੇ ਹੋਏ ਆ ਕੱਢਣ ਅਤੇ ਇੱਧਰ ਰਿਓ ਹੈਂ ਅਤੇ ਲੱਦ ਲੈ ਕੇ ਚੱਲਦੇ ਹਾਂ ਅਤੇ ਉੱਥੇ ਟਰਾਲੀ ਕੱਢ ਦੇਣੀ ਆ ਖੱਤੇ 'ਚ ਅਤੇ ਇਹਦੇ ਮਗਰ ਹੀ ਟੈਂਕੀ ਪਾ ਕੇ ਲੈ ਜਾਣੀ ਤਾਂ ਘਰ ਦੁਬਾਰਾ ਆਉਣਾ ਪੈਣਾ ਅਤੇ ਨਾਲ ਹੀ ਟੈਂਕੀ ਪਾ ਕੇ ਲੈ ਚੱਲਦੇ ਹਾਂ ਖੱਤੇ 'ਚ ਅਤੇ ਫਿਰ ਚੱਲਦੇ ਹਾਂ ਪੰਪ 'ਤੇ ਕਹਿੰਦੇ ਟਰੈਕਟਰ ਮਗਰ ਟਰਾਲੀ ਵੀ ਪਾ ਲਈ ਕਹਿੰਦੇ ਟੈਂਕੀ ਵੀ ਮਗਰ ਹੀ ਪਾ ਲਈ ਅਤੇ ਕਹਿੰਦੇ ਰੇਲ ਗੱਡੀ ਬਣਾਉਣੀ ਆ ਅੱਜ ਦੇਖ ਲਿਓ ਇੱਕ ਅੱਧੀ ਚੀਜ਼ ਹੋਰ ਪਾਉਣੀ ਹੈ ਇਹਦੇ ਟੈਂਕੀ ਦੇ ਮਗਰ
ਤੇ ਹੁਣ ਚੱਲਦੇ ਹਾਂ ਖੱਤੇ 'ਚ, ਸਿੱਧਾ ਖੱਤੇ 'ਚ ਜਾ ਕੇ ਮਿਲਦੇ ਹਾਂ। ਖੱਤੇ 'ਚ ਆ ਗਏ ਸੀਗੇ, ਉਹ ਫੇਰਨ ਲੱਗੇ ਹੋਏ ਆ ਰੂਟਾਵੇਟਰ, ਦੇਖੋ। ਅਤੇ ਆਹ ਟਰਾਲੀ ਕੱਢਤੀ ਆਪਾਂ ਸਾਈਡ 'ਤੇ, ਪਾ ਲਈ ਟੈਂਕੀ। ਹੁਣ ਆਪਾਂ ਜਾਂਦੇ ਹਾਂ ਦਾਦਾ ਨੂੰ, ਅਤੇ ਉੱਥੋਂ ਐਚ ਪੀ ਪੰਪ ਤੋਂ ਤੇਲ ਭਰਾ ਕੇ ਲੈ ਕੇ ਆਉਂਦੇ ਹਾਂ, ਅਤੇ ਜਾ ਕੇ ਮਿਲਦੇ ਹਾਂ ਉੱਥੇ। ਦਾਦਾ ਆ ਗਏ ਸੀਗੇ ਪੰਪ 'ਤੇ, ਅਤੇ ਲੱਗਿਆ ਹੋਇਆ ਮੁੰਡਾ ਤੇਲ ਪਾਉਣ ਟੈਂਕੀ 'ਚ, ਅਤੇ ਚੱਲਦਾ ਇੱਧਰ ਮੀਟਰ। ਘਰ ਟੈਂਕੀ ਕੱਢ ਕੇ ਆ ਗਏ ਸੀਗੇ, ਅਤੇ ਸੁਹਾਗਾ ਪਾ ਲਿਆ ਆਉਂਦਾ, ਅਤੇ ਉੱਧਰ ਕਮਲ ਲੱਗਿਆ ਹੋਇਆ ਰੋਟਾਵੇਟਰ ਫੇਰਨ, ਫੇਰਦੇ ਵੀ ਉਦੋਂ ਬਾਅਦ ਆਪਾਂ ਸੁਹਾਗਾ ਫੇਰਦੇ ਹਾਂ। ਅਤੇ ਇੱਧਰ ਬੰਦੇ ਰਿਓ ਖੰਡਾਉਣ ਲੱਗੇ ਹੋਏ ਖੱਤੇ 'ਚ, ਅਤੇ ਆਲੂ ਬੀਜਣ ਵਾਲੇ ਦਾ ਫੋਨ ਆ ਗਿਆ, ਕਹਿੰਦਾ ਆ ਗਿਆ ਰਸਤੇ 'ਚ, ਅਤੇ ਆ ਜਾਵੇ, ਅਤੇ ਫੇਰ ਦਿਖਾਉਂਦੇ ਹਾਂ। ਟਰੈਕਟਰ ਆਪਾਂ ਇੱਧਰਲੇ ਖੱਤੇ 'ਚ ਖੜਾ ਤਾ, ਅਤੇ ਵੀਰ ਆ ਗਿਆ ਸੀ ਆਲੂ ਬੀਜਣ, ਅਤੇ ਲੱਗੇ ਹੋਏ ਆ ਆਲੂ ਵਿੱਚ ਪਾਉਣ ਮਸ਼ੀਨ ਦੇ, ਅਤੇ ਉੱਧਰ ਮਾਰ ਲੱਗੇ ਨਾਲ ਦੀ ਨਾਲ ਸਿੱਟਾ, ਅਤੇ ਜਾ ਕੇ ਕੋਲ ਦਿਖਾਉਣਾ। ਕਹਿੰਦੇ ਲੱਗ ਗਏ ਬੀਜਣ, ਦੋ ਗੇੜੇ ਲਾ ਤੇ, ਅਤੇ ਟਰਾਲੀ ਪਾ ਲਈਏ, ਅਤੇ ਖੱਤੇ 'ਚ ਲੈ ਕੇ ਚੱਲਦੇ ਹਾਂ। ਟਰਾਲੀ ਆਪਾਂ ਖੱਤੇ 'ਚ ਲੈ ਆਉਂਦੀ, ਅਤੇ ਇੱਥੋਂ ਆਲੂ ਵਿੱਚ ਮਸ਼ੀਨ ਦੇ ਪਾਉਣੇ ਸੌਖੇ ਆ, ਅਤੇ ਇੱਧਰ ਮੁੰਡੇ ਨੇ ਰੂਟਾਵੇਟਰ ਇੱਕ ਖੱਤੇ 'ਚ ਫੇਰ ਲਿਆ। ਕਹਿੰਦੇ ਅੱਜ ਰੂਟਾਵੇਟਰ ਦੀਆਂ ਚੀਕਾਂ ਕਢਾਤੀਆਂ, ਚਾਰ ਬੋਰੀ ਰੱਖੀਆਂ ਫਿਰਦਾ ਵਾ ਹੈਂ। ਅਤੇ ਉੱਧਰ ਮਹਿੰਦਰਾ, ਅੱਜ ਕਹਿੰਦੇ ਮਹਿੰਦਰੇ ਮਹਿੰਦਰੇ ਇਕੱਠੇ ਕੀਤੇ ਪਏ ਹੈ, ਇੱਕ ਮਹਿੰਦਰਾ, ਦੋ ਮਹਿੰਦਰਾ, ਅਤੇ ਤੀਜਾ ਮਹਿੰਦਰਾ ਉਹ ਆਉਂਦਾ ਕੋਲ, ਆ ਜਾਵੇ ਫੇਰ ਦਿਖਾਉਂਦੇ ਹਾਂ। ਕੀ ਕਹਿੰਦਾ ਕੀ ਪਾਉਣਾ, ਸਟਰੀਕ ਪਾਉਣੀ ਆ ਕਾਹਦੀ? ਲੈ ਕਹਿੰਦੇ ਆਲੂਆਂ ਦੀ ਸਟਰੀਕ ਪਾਉਣੀ ਆ, ਚੱਲ ਫਿਰ ਮੈਂ ਵੀ ਪਾ ਲਾ, ਫਿਰ ਅੱਗਾਂ ਦਿਖਾਉਂਦਾ। ਦੇਖੋ ਮਹਿੰਦਰਾ, ਕਹਿੰਦੇ ਬੋਰੀਆਂ ਖੋਲ ਖੋਲ ਪਾਈ ਜਾਂਦੇ ਮਸ਼ੀਨ 'ਚ, ਅਤੇ ਨਾਲ ਦੀ ਨਾਲ ਦਿਖਾਈ ਜਾਂਦੇ ਆ ਸਾਰੇ ਕੋਲ। ਦੇਖੋ ਆਲੂ ਜਾਂਦੇ, ਕਹਿੰਦੇ ਕੰਮ ਵੀਰੇ ਜ਼ੋਰਾਂ ਸ਼ੋਰਾਂ 'ਤੇ ਚੱਲੀ ਜਾਂਦਾ, ਅਤੇ ਆਪਾਂ ਰੋਟੀ ਲੈ ਆਏ ਕਰੋ, ਅਤੇ ਕਿੱਲਾ ਕੁ ਥਾਂ ਦਾ ਮੇਰੇ ਖਿਆਲ ਕਿੱਲੇ ਤੋਂ ਵੱਧ ਬੀਜਿਆ ਗਿਆ, ਥੋੜ੍ਹਾ ਜਿਹਾ ਥਾਂ ਰਹਿ ਗਿਆ, ਅਤੇ ਇੱਧਰ ਉਹ ਲੱਗਿਆ ਹੋਇਆ ਵਾਹਿਆ ਗਿਆ ਲੱਗਦਾ ਖੱਤਰ, ਟਰੈਕਟਰ ਬਾਹਰ ਕੱਢਣ ਲੱਗਿਆ, ਅਤੇ ਉਦੋਂ ਬਾਅਦ ਹੁਣ ਆਪੇ 'ਚ ਫੇਰਨਾ ਸੁਹਾਗਾ, ਸੁਹਾਗਾ ਵੀ ਆਪਣਾ ਇੱਥੇ ਖੱਤੇ 'ਚ ਪਿਆ ਵਾ, ਅਤੇ ਦੇਖੋ ਬਟਾਣ ਪੂਰੀਆਂ ਘੈਂਟ ਪਈਆਂ ਨੇ, ਅਤੇ ਇਸ ਤੋਂ ਬਾਅਦ ਆਹ ਗੇੜੇ ਲਾ ਦੇਣਗੇ, ਅਤੇ ਰੋਟੀ ਲੈ ਕੇ ਆਏ ਹਾਂ, ਰੋਟੀ ਖਾ ਲੈਣ, ਫੇਰ ਬੀਜਦੇ ਹਾਂ। ਕਹਿੰਦੇ ਮੁੰਡਾ ਪੰਗੇ ਲੈਣੋਂ ਨਹੀਂ ਖੜਦਾ ਹੈ, ਦੇਖੋ ਕੀ ਕਰਦਾ, ਲੋ ਲੋ ਦੇਖੋ ਲੋ, ਇਹ ਨਾ ਕਹਿੰਦੇ ਟਲ ਗਿਆ ਪੰਗੇ ਲੈਣੋਂ। ਕਹਿੰਦੇ ਕੰਮ ਚੱਲੀ ਜਾਂਦਾ ਹੈ, ਥੋੜ੍ਹਾ ਜਿਹਾ ਖੱਤਾ ਰਹਿ ਗਿਆ ਇੱਧਰ ਬੀਜਣ ਵਾਲਾ, ਕੋ ਸਾਹਿਬ ਉੱਤਰ ਕੇ ਆ ਗਏ, ਅਤੇ ਇੱਧਰ ਚੱਲੀ ਜਾਂਦਾ ਪਿੰਡ ਵਾਲੇ ਆਲੂ ਬੀਜਤੇ, ਆਲੂ ਬੀਜਤੇ ਆਲੂ, ਦੇਖੋ ਚੱਲਦੀ ਆ ਮਸ਼ੀਨ, ਅਤੇ ਦੇਖਦੇ ਹਾਂ ਬੀ ਵੱਧ ਗਿਆ ਉੱਧਰ ਪਜਾ ਦਾਂਗੇ, ਬਾਕੀ ਹਾਲੇ ਦੇਖਦੇ ਹਾਂ। ਆਹ ਇੰਨਾ ਕੁ ਥਾਂ ਰਹਿ ਗਿਆ, ਅਤੇ ਬਾਕੀ ਆਹ ਬੰਦਾ ਰੂਟਾਵੇਟਰ ਤੋਂ ਲਾ ਤਾ, ਉਹ ਲੱਗਿਆ ਹੋਇਆ ਆਰਸੀ ਫੇਰਨ, ਲੈ ਕੇ ਆਉਂਦਾ ਟਰੈਕਟਰ 'ਤੇ, ਦਿਖਾਉਂਦੇ ਹਾਂ ਨਾਲ ਦੀ ਨਾਲ। ਕਹਿੰਦੇ ਖੱਤਾ ਬੀਜਿਆ ਗਿਆ, ਅਤੇ ਆਹ ਰਹਿ ਗਿਆ ਥੋੜ੍ਹਾ ਜਿਹਾ ਦੋ ਤਿੰਨ ਗੇੜੇ, ਅਤੇ ਇਹ ਲਾ ਦੇਵੇ, ਅਤੇ ਆਪਣੇ ਕੋਲ ਬੀ ਇੰਨਾ ਕੁ ਹਲੇ ਬਚ ਗਿਆ, ਅਤੇ ਬਾਕੀ ਦੇਖਦੇ ਹਾਂ ਕਿੰਨਾ ਰਹਿ ਗਿਆ। ਅਤੇ ਹੁਣ ਇਹ ਲਾ ਤਾ ਰੂਟਾਵੇਟਰ ਟਰੈਕਟਰ ਤੋਂ, ਰੂਟਾਵੇਟਰ ਫੇਰਦਾ ਸੀਗਾ, ਉੱਧਰ ਉਹ ਖਾਲ ਸਾਫ਼ ਕਰਨ ਲੱਗਿਆ ਹੋਇਆ ਵਾ, ਅਤੇ ਹੁਣ ਉਹ ਕਮਲ ਉੱਧਰ ਖੁੰਜੇ ਲਾਉਣ ਲੱਗਿਆ ਹੋਇਆ ਵਾ, ਅਤੇ ਕੰਮ ਹੁੰਦਾ ਬੋਰੀਆਂ ਖੋਲ੍ਹਣ ਲੱਗਿਆ ਹੋਇਆ, ਉਹ ਚੱਲੀ ਜਾਂਦਾ ਕੰਮ। ਅਤੇ ਉਹ ਸਾਹਮਣੇ ਆਪਣੀ ਮੋਟਰ ਆ, ਅਤੇ ਆਹ ਆਪਣੇ ਤਾਏ ਕਾ ਘਰ ਆ, ਦੇਖੋ ਇੱਧਰ। ਕਹਿੰਦੇ ਅੰਕਲ ਜੀ ਆ ਗਏ, ਇਹ ਟਰੈਕਟਰ ਖੱਤਿਆਂ 'ਚ ਭਜਾਈ ਫਿਰਦਾ, ਥੱਲੇ ਉੱਤਰ ਕੇ ਦਿਖਾਉਂਦਾ ਰਹੋ ਜੀ। ਕਿੱਧਰ ਵੀਰੀ ਜਾਂਦਾ ਅੰਕਲ ਤੂੰ, ਲੱਗਦਾ ਆਲੂ ਦੇਖਣ ਆਇਆ ਲੱਗਦਾ, ਲੈ ਆਲੂ ਦੇਖਣ ਲੱਗਦਾ ਵਾ।
ਮੈਂ ਅੰਕਲ ਦਾ ਤਾਂ ਪੁੱਛਣ ਆਇਆ ਸੀਗਾ, ਉਹਦਾ ਫੂਸ ਚੱਕਣ ਚੱਲੇ ਕਿਹੜਾ, ਮੈਂ ਝੋਨਾ ਲਾ ਕੇ ਆਇਆ ਸੀ ਵੀਰੇ ਦਾ, ਉਹ ਫੂਸ ਚੱਕਣ ਗਿਆ ਵਾ ਅਤੇ ਇੱਧਰ ਰੋਟਾਵੇਟਰ ਚੱਲਦਾ ਵਾ ਅਤੇ ਆਹ ਬੀਜਣ ਲੱਗਿਆ ਹੋਇਆ ਵੀਰਾ, ਅਤੇ ਦੇਖਦੇ ਹਾਂ ਰਹਿ ਗਿਆ ਥੋੜ੍ਹਾ ਜਿਹਾ ਅਤੇ ਫਿਰ ਇੱਕ ਦੋ ਗੇੜੇ ਆ ਰਹਿ ਜਾਣੇ ਆ, ਇਹ ਲਾ ਦਾਂਗੇ। ਕਹਿੰਦੇ ਆਹ ਖੱਤਾ ਬੀਜਿਆ ਗਿਆ ਅਤੇ ਆਹ ਗੱਟੂ ਬਚ ਗਏ ਅਤੇ ਉੱਧਰ ਬੀਜਦੇ ਹਾਂ ਨਾਲ ਦੀ ਨਾਲ ਦਿਖਾਉਂਦੇ ਹਾਂ, ਜਾ ਕੇ ਪਹਿਲਾਂ ਸੁਹਾਗਾ ਕੱਢੀਏ ਅਤੇ ਆਹ ਖੱਤਾ ਬੀਜਿਆ ਗਿਆ ਅਤੇ ਹਾਂ ਚੱਲਦੇ ਹਾਂ ਦੂਜੇ ਖੱਤੇ 'ਚ, ਸੁਹਾਗਾ ਬਾਹਰ ਕੱਢਣਾ ਪੈਣਾ ਅਤੇ ਹੁਣ ਆਹ ਖੱਤੇ 'ਚ ਬੀਜਣੇ ਆ ਅਤੇ ਉਹ ਆਉਂਦੇ ਆ ਬੰਦੇ ਡਾਈ ਚੱਕ ਕੇ ਅਤੇ ਫਿਰ ਉਦੋਂ ਬਾਅਦ ਇਹਨਾਂ ਤੋਂ ਚੁਕਾਉਂਦੇ ਹਾਂ ਬਾਹਰ ਕਢਾਉਂਦੇ ਹਾਂ ਉੱਥੇ ਸੜਕ 'ਤੇ। ਅੱਛਾ ਅੱਛਾ ਚੱਕ ਰਹੇਗਾ ਸਾਰੇ, ਚੱਕ ਲਾ ਜੈਮ, 3 ਮਹੀਨੇ 2 ਮਹੀਨੇ 1 ਮਹੀਨਾ ਲਾਈ ਆ ਸੱਚ, ਕੰਮ ਚੱਲੀ ਜਾਂਦਾ। ਹੁਣ ਇੱਧਰ ਬੀਜਣ ਲੱਗੇ ਹਾਂ, 2-3 ਗੇੜੇ ਲਾ ਤੇ ਅਤੇ ਸੁਹਾਗਾ ਕੱਢਤਾ ਸੀਗਾ ਬਾਹਰ, ਅਤੇ ਟਰੈਕਟਰ ਵੀ ਆਪਾਂ ਇੱਧਰ ਰਾਹ 'ਤੇ ਲਾ ਤਾ, ਕਿੱਥੋਂ ਪਾਉਣਾ ਵਿੱਚ ਮਸ਼ੀਨ ਦੇ ਸੌਖਾ ਵਾ ਵੀ, ਅਤੇ ਉਹ ਦੇਖੋ ਆਰਾਮ ਨਾਲ ਬੈਠਾ ਸਕੂਟਰ 'ਤੇ ਅਤੇ ਉੱਧਰ ਟਿੱਕੀ ਵਾਲਾ ਖੜ੍ਹਾ, ਉਹਨੂੰ ਸੱਦਦੇ ਹਾਂ ਖਾਂਦੇ ਹਾਂ ਟਿੱਕੀਆਂ, ਅਤੇ ਇੱਧਰ ਆ ਰੋਟਾਵੇਟਰ ਹੈਨ ਲੱਗਿਆ ਹੈ ਮੂਹਰੇ ਮੂਹਰੇ, ਕਹਿੰਦੇ ਆ ਮੁੰਡਾ ਨਗਰੇ ਕਰੀ ਜਾਂਦਾ ਜੀ, ਕਿਆ ਖਾ ਲਾ, ਕਹਿੰਦਾ ਆਏ ਨਹੀਂ ਖਾਣੀਆਂ, ਇਕੱਲੀਆਂ ਸੁੱਕੀਆਂ ਟਿੱਕੀਆਂ ਖਾਣੀਆਂ ਨੇ, ਦੇਖ ਲਓ ਖੇਤ ਸਾਡਾ ਖਾਣ ਪੀਣ ਦਾ ਸਾਰਾ ਕੁਝ ਆ ਜਾਂਦਾ, ਬਰਗਰ ਵੀ ਕਹੀਏ ਬਰਗਰ ਵੀ ਲਾ ਦੂ ਬਾਈ ਖਾਣੀਆਂ, ਲੈ ਖਾਣੀ ਨੀ ਅਤੇ ਪੁੱਛਦਾ ਇੱਧਰ ਵੀਰੇ ਨੂੰ, ਅਤੇ ਇੱਧਰ ਪੇਜਰ ਜੀ ਦਾ ਖਾਣ ਵੀ ਲੱਗ ਗਏ ਅਤੇ ਡੈਡੀ ਉੱਧਰ ਆ, ਡੈਡੀ ਨੂੰ ਵੀ ਪੁੱਛ ਲੈਂਦੇ ਹਾਂ, ਉਹ ਕਮਲ ਵਿਚਾਰਾ ਝਾਕਦਾ ਵਾ, ਉਹਨੂੰ ਆਇਆ ਮੈਨੂੰ ਬਹਿਣ ਦਾ ਪਤਾ ਹੀ ਨਹੀਂ, ਬਹਿਣ ਲਈ ਉਹ ਝਾਕੀ ਜਾਂਦਾ, ਚਾਹ ਵੀ ਨਹੀਂ ਦਿੱਤੀ ਉਹਨੂੰ, ਬਾਕੀ ਸਾਰਿਆਂ ਨੇ ਚਾਹ ਪੀ ਲਈ, ਉਹਨੂੰ ਤਾਂ ਚਾਹ ਵੀ ਨਹੀਂ ਮਿਲੀ ਹੈਗੀ, ਲੋੜਾ ਸ਼ਾਮ ਨੂੰ ਆ, ਹਾਲੇ ਖੱਤੇ ਵੀ ਵਾਹੁਣੇ ਆ ਹਾਲੇ, ਅਤੇ ਹੁਣ ਟਿੱਕੀਆਂ ਨੂੰ ਵੀ ਝਾਕਦਾ ਚਾਹ ਨੂੰ ਵੀ ਝਾਕਦਾ, ਜਿੱਦਾਂ ਚਾਹ ਮਿਲੀ ਆ ਹੁਣ ਟਿੱਕੀਆਂ ਖਾਣ ਲੱਗ ਗਏ, ਅਤੇ ਇੱਧਰ ਬੀਜੀ ਜਾਂਦਾ ਵੀਰਾ, ਵੀਰ ਨੂੰ ਵੀ ਪੁੱਛ ਲਏ ਵੀਰਾ, ਕਹਿੰਦਾ ਖਾਣਾ ਨਹੀਂ ਅਤੇ ਆਪਾਂ ਤਾਂ ਖਾਂਦੇ ਹਾਂ, ਪਾ ਗਈ ਟਿੱਕੀ ਬਾਈ, ਥੋੜ੍ਹੀ ਜਿਹੀ ਹਰੀ ਚਟਨੀ ਪਾ ਇੱਥੇ, ਦੇਖੋ ਆ ਚੱਕੋ ਪਾ ਦੀ ਹਰੀ ਚਟਨੀ, ਸਲਾਦ ਪਾ ਦੇ ਇਹਦੇ ਪੂਰਾ, ਇੱਧਰ ਵੀ ਪਾ ਬਾਈ ਸਲਾਦ, ਸਲਾਦ ਦੇ ਬਿਨਾਂ ਖਾ ਨਹੀਂ ਸਵਾਦ ਹੀ ਨਹੀਂ ਲੱਗਦੀ, ਅਤੇ ਹੁਣ ਦੇਖਦੇ ਹਾਂ ਖੱਤਾ ਬੀਜਿਆ ਗਿਆ ਜੀ, ਦੇਖੋ ਅਤੇ ਉੱਧਰ ਇੱਕ ਗੇੜਾ ਰਹਿ ਗਿਆ ਸੀਗਾ ਲਾਉਣ ਦਾ, ਰੋਟਾਵੇਟਰ ਤਾਂ ਉਹ ਲਾਉਣ ਗਿਆ, ਅਤੇ ਆਹ ਮੁੰਡੇ ਨੇ ਮੈਨੂੰ ਚੱਕ ਦੇਣਾ ਸੀਗਾ, ਮੈਂ ਇੱਥੇ ਖੜ੍ਹਾ ਸੀ ਉੱਥੇ ਟਰੈਕਟਰ ਰੋਟਾਵੇਟਰ ਦਾ ਗੇੜਾ ਲਾਉਣ ਲੱਗਿਆ, ਅਤੇ ਟਰੈਕਟਰ ਘੁਮਾਦਾ ਮੈਂ ਬੜਾ ਬੜਾ ਉਤਰਿਆ ਥੱਲੇ ਖੱਤੇ 'ਚ, ਅੱਜ ਕਰਤਾ ਹੀ ਨਹੀਂ ਤਾਂ ਮੇਰਾ ਕੰਮ ਹੋਈ, ਅਤੇ ਹੁਣ ਉਹ ਕਮਲ ਨੇ ਚੜ੍ਹਾ ਕੇ ਉੱਧਰ ਲੈ ਗਿਆ, ਉਹ ਲੱਗਿਆ ਹੋਇਆ ਉੱਧਰ, ਅਤੇ ਆਹ ਬੀਜਿਆ ਗਿਆ, ਅਤੇ ਆਪਾਂ ਟਰਾਲੀ ਫਿਰ ਕੱਢ ਦਈਏ ਇੱਥੇ, ਆ ਸੁਹਾਗਾ ਉੱਧਰ ਕੱਢ ਦਈਏ, ਅਤੇ ਫਿਰ ਚੱਲਦੇ ਹਾਂ ਘਰ ਨੂੰ, ਅਤੇ ਉਹ ਖੱਤਾ ਪਾਉਣਾ ਵਾ ਅਤੇ ਹਲ ਪਾ ਲਿਆਉਂਦੇ ਹਾਂ, ਫਿਰ ਉਹ ਖੱਤਾ ਪਾ ਦਈਏ ਬਰਸੀਮ ਬੀਜਣਾ 'ਚ। ਬੀਜੇ ਗਏ ਆਲੂ ਅਤੇ ਆਉਣ ਲੱਗਿਆ ਬੀ ਕੱਢਣ, ਥੋੜ੍ਹਾ ਜਿਹਾ ਬਚ ਗਿਆ ਸੀਗਾ, ਜਿਹੜਾ ਆਉਣਾ ਨਹੀਂ ਸੀਗਾ ਪੂਰਾ, ਫਿਰ ਕੱਢ ਲੈਂਦੇ ਹਾਂ, ਆਹ ਖੁੰਜਿਆਂ 'ਚ ਲੱਗ ਜਾਣਗੇ ਕਿਹੜੇ ਰਹਿ ਗਏ, ਵੀਰਾ ਚਲਾ ਗਿਆ ਮਸ਼ੀਨ ਲੈ ਕੇ, ਅਤੇ ਹੁਣ ਆਪਾਂ ਵੀ ਟਰੈਕਟਰ ਘਰ ਨੂੰ ਲੈ ਕੇ ਚੱਲਦੇ ਹਾਂ, ਅਤੇ ਇੱਧਰ ਆਲੂ ਚੱਕਣ ਲੱਗੇ ਹੋਏ ਕਿਹੜੀ ਮਸ਼ੀਨ 'ਚ ਕੱਢੇ ਆ, ਅਤੇ ਹੁਣ ਆਪਾਂ ਆਹ ਖੱਤਾ ਵਾਹੁਣਾ ਹਲਾਂ ਨਾਲ ਹਲ ਲੈ ਕੇ ਆਉਂਦੇ ਹਾਂ, ਅਤੇ ਬਾਕੀ ਨਾਲ ਦੀ ਨਾਲ ਦਿਖਾਉਂਦੇ ਹਾਂ। ਕਹਿੰਦੇ ਕੌਣ ਪਹੁੰਚ ਗਿਆ, ਕਹਿੰਦੇ ਅਫਸਰ ਪਹੁੰਚ ਗਏ, ਅਫਸਰ ਦਾ ਉਹ ਮੋਟਰਸਾਈਕਲ ਖੜ੍ਹਾ ਅਤੇ ਚੜ੍ਹਿਆ ਟਰੈਕਟਰ 'ਤੇ ਬੈਠਾ, ਗਾਣੇ ਇਹ ਕਦੋਂ ਮਰਜ਼ੀ ਆ ਜਾਵੇ, ਇਹਨੇ ਬੈਟਰੀ ਬੂਟਰੀ ਕਿਸੇ ਦਿਨ ਸਾਡੇ ਟਰੈਕਟਰ ਹੀ ਡਾਊਨ ਕਰ ਦੇਣੀ ਆ, 1 ਵਜੇ ਤਾਂ ਕਰਤੀ ਸੀਗੀ ਇਹਨੇ, ਅਤੇ ਹੁਣ 4 ਬੇਸਾਂ ਚੱਲਦੀਆਂ, ਮਿੰਟ ਲਾਉਂਦਾ ਬੈਟਰੀ ਡਾਊਨ ਨੂੰ, 1 ਗਾਣਾ ਵੀ ਮਸਾਂ ਸਾਣ ਹੁੰਦਾ ਵਾ, ਤੂੰ ਬੈਟਰੀ ਨਾ ਡਾਊਨ ਕਰਦੀ, ਅਤੇ ਆਪਣੇ ਆਲੂ ਬੀਜੇ ਗਏ ਅਤੇ ਉਹ ਫੋਟੋ ਖਿੱਚਣ ਲੱਗਿਆ ਵਾ ਟਾਈਟਲ ਲਈ, ਅਤੇ ਉਹ ਟਾਈਟਲ 'ਚ ਦੇਖਣ ਨੂੰ ਮਿਲੂ, ਅਤੇ ਹੁਣ ਚੱਲਦੇ ਹਾਂ ਘਰ ਨੂੰ, ਦੇਖਦੇ ਹਾਂ ਖੱਤਾ ਤਾਂ ਸਵੇਰੇ ਹੀ ਵਾਹਵਾਂਗੇ, ਹੁਣ ਨਹੀਂ ਵਾਹੁੰਦੇ, ਬਾਕੀ ਦੇਖਦੇ ਹਾਂ ਉਹ ਘਰ ਜਾ ਕੇ ਪਤਾ ਲੱਗੂਗਾ, ਠੀਕ ਆ। ਕਹਿੰਦੇ
ਇੱਧਰ ਕਹਿੰਦੇ ਨਾਲ ਹੀ ਬੰਦੇ ਵੱਟਾਂ ਬਣਾਉਣ ਲਾ ਤੇ, ਬਾਕੀ ਕੱਲ ਨੂੰ ਬਣਾ ਦਾਂਗੇ, ਹਲੇ ਘੰਟਾ ਕੁ ਸੀਗਾ ਇਹਨਾਂ ਕੋਲ, ਕਹਿੰਦੇ ਲਾ ਲੈਂਦੇ ਘੰਟਾ ਹੀ ਸੀ ਖੱਤੇ ਜੀ, ਅਤੇ ਆਲੂ ਵਾਲਾ ਪੱਗੇ ਲੈਣ ਲੱਗਿਆ ਹੋਇਆ ਵਾ, ਅਤੇ ਹੁਣ ਆਪਾਂ ਚੱਲਦੇ ਉੱਧਰ ਵੀਰੇ ਕੋਲ ਅਤੇ ਦਿਖਾਉਂਦੇ ਹਾਂ, ਇਹਦਾ ਮਾਰ ਚਾਚਾ ਆਲੂ ਚੱਕ ਕੇ ਵੀਰੇ ਕੋਲੋਂ ਆ ਗਏ ਸੀਗੇ, ਗੱਲਾਂ ਗੁੱਲਾਂ ਮਾਰ ਕੇ ਹੁਣ ਚੱਲਦੇ ਹਾਂ ਘਰ ਨੂੰ, ਅਤੇ ਆਹ ਜਨਾਬ ਜੀ ਇੱਥੇ ਬੈਠੇ ਰਹੇ, ਉਹਨਾਂ ਚਿਰ ਇਹ ਤਾਂ ਟਰੈਕਟਰ ਹੀ ਸਟਾਰਟ ਹੁੰਦਾ, ਦੇਖ ਲਓ ਟਰੈਕਟਰ ਹੀ ਸਟਾਰਟ ਹੁੰਦਾ, ਲੈ ਆਹ ਦੇਖੀ ਤੂੰ, ਨਾ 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 ਇੰਨਾ ਇੱਧਰ ਦੱਸ, ਇੱਧਰ ਦੱਸ ਨਾ ਪਹਿਲਾਂ ਮੇਰੇ, ਹਾਂ ਦੱਸ, ਹਾਂ ਦੱਸ ਤੈਨੂੰ ਮੇਰੇ ਕੰਮ ਦਾ ਭੇਤ ਆ, ਨਾ ਨਾ ਤੈਨੂੰ ਮੇਰੇ ਕੰਮ ਦਾ, ਤੂੰ ਤੂੰ ਕਿਹਦੇ ਟੱਕਰ, ਰੋ ਜਾ ਰੋ ਜਾ, ਤੂੰ ਪਹਿਲਾਂ ਐਂ ਦੱਸ, ਨਾ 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 ਤੂੰ ਇੰਨਾ ਦੱਸ, ਕਹਾਂ ਦੱਸ ਤੂੰ ਕਿੰਨੀਆਂ ਮਾਰੀਆਂ, ਆਹ ਦੇਖ ਇੱਧਰ ਟਰੈਕਟਰ ਸਟਾਰਟ ਕਰ, ਮੈਂ ਕਰਦਾ ਕਰ ਦੇਖ, ਗਾਲ ਸੌੜ ਗਾਲ ਸੌੜ, ਮੈਨੂੰ ਗਾਲ ਤਾਂ ਸੌੜ, ਪਹਿਲਾਂ ਟੱਕਰਾਂ ਦੱਸ ਕਿੰਨੀਆਂ ਮਾਰੀਆਂ, ਦੱਸ ਕਿੰਨੀਆਂ ਟੱਕਰਾਂ ਇੰਨੀਆਂ ਤਾਂ ਮਾਰੀਆਂ ਨੇ, ਸਾਨੂੰ ਉੱਥੇ ਅੱਧਾ ਘੰਟਾ ਹੋ ਗਿਆ ਖੜਿਆ ਨੂੰ, ਕਹਿੰਦੇ ਕੋਈ ਲੀਵਰ ਖਿੱਚਦਾ, ਦੇਖ ਆਹ ਦੇਖੋ ਬਸ ਇਹ ਆਹ ਲੀਵਰ ਖਿੱਚਣਾ, ਇਹ ਆਹ ਲਓ ਟਰੈਕਟਰ ਸਟਾਰਟ, ਇਹ ਇੰਨਾ ਨਾਲੇ ਪਹਿਲਾਂ ਇੰਨੀਆਂ ਟੱਕਰਾਂ ਮਾਰੀਆਂ, ਨਾਲੇ ਨਾਲੇ ਪਤਾ ਵਾ ਰੈਕ ਜੀ ਗੇਅਰ ਕੱਢ ਕੇ ਸਟਾਰਟ ਹੁੰਦੀ ਆ, ਇਹਨੂੰ ਕਹੋ ਨਹੀਂ ਪਤਾ, ਮਹਿੰਗੇ ਟਰਾਲੀ ਲੈ ਕੇ ਅਤੇ ਹੁਣ ਚੱਲੇ ਹਾਂ ਆਪਾਂ ਘਰ ਨੂੰ, ਅਤੇ ਉੱਧਰ ਪੌਸਾਈ ਲੈਣ ਲਾਈ ਫਿਰਦਾ, ਕਹਿੰਦੇ ਰੀਲਾਂ ਬਣਾਉਂਦਾ ਲੱਗਦਾ ਮੁੰਡਾ, ਮੇਰੀ ਨਹੀਂ ਬਣਾਉਂਦਾ ਆਪਦੀ ਬਣਾਈ ਜਾਂਦਾ, ਪੌਸਾਈ ਲਾਈਟ ਲਾਈ ਫਿਰਦਾ ਹੈ, ਅਤੇ ਘੈਂਟ ਘੈਂਟ ਰੀਲਾਂ ਲਈ ਦੇਖਣ ਲਈ ਇੰਸਟਾਗ੍ਰਾਮ 'ਤੇ ਫੋਲੋ ਕਰ ਲਓ, ਇੱਥੇ ਆਈਡੀ ਸ਼ੋ ਹੋ ਰਹੀ ਹੋਊਗੀ, ਅਤੇ ਦੇਖਿਓ ਜਾ ਕੇ ਨਾਲੇ ਫੋਲੋ ਕਰ ਲਿਓ ਪੇਜ ਨੂੰ। ਘਰ ਆ ਗਏ ਸੀਗੇ, ਟਰੈਕਟਰ ਉੱਧਰ ਲਾ ਜਾਂਦੇ, ਇੱਧਰ ਅੰਕਲ ਨੇ ਪੱਟੋ ਨੇ ਟਰਾਲੀ ਉਸਾਲੀ ਗੇਟ ਦਾ, ਦੇਖੋ ਹੁਣ ਗੇਟ ਵੱਡਾ ਲੱਗਿਆ ਹੋਇਆ, ਉੱਧਰ ਇੱਟਾਂ ਪਈਆਂ ਸੀਗੀਆਂ, ਅੰਕਲ ਨੇ ਗੇਟ ਜੀ ਵਸਾ ਲਿਆ, ਦੇਖ ਲਓ ਆਹ ਦੇ ਕੀ ਕਰਦਾ ਨਿੱਕੂ ਕੰਮ ਹੈ, ਬੜਾ ਅੰਕਲ ਉਹ ਭੱਜਿਆ ਫਿਰਦਾ, ਦੇਖੋ ਅੰਕਲ ਬੈ ਕਰ ਲੈ, ਉਹੀ ਤਾਂ ਗੱਲ ਆ ਕੰਮ ਵਿੱਚ ਵਿਚਾਲੇ ਵਸਾ ਲਿਆ, ਦੇਖ ਕਿਵੇਂ ਕੱਢਦਾ ਦੇਖੀ ਚੱਲੋ, ਇਹ ਮੈਨੂੰ ਲੱਗਦਾ ਗੇਟ ਤੋੜੂ ਅੱਜ, ਇਹ ਦੇਖੋ ਨਿਕਲ ਗਿਆ ਨਿਕਲ ਗਿਆ, ਇਹ ਗੁੱਲੀ ਫਸ ਗਈ, ਗੁੱਲੀ ਫਸ ਦੀ ਨਿਕਲ ਗਿਆ, ਕਹਿੰਦੇ ਗੇਟ ਦਾ ਨੁਕਸਾਨ ਦਾ ਹੁਣ ਬਚ ਗਿਆ, ਅੱਜ ਕੱਲ੍ਹ ਤੇਰੀ ਪੱਕੀ ਡਰਾਈਵਰੀ ਆ ਮੰਨ ਗਿਆ ਅੱਜ, ਹੁਣ ਇੱਟਾਂ ਵਾਲਾ ਸੈੱਟ ਦੀ ਅੰਕਲ ਜਾਣ ਦੇ, ਕਹਿੰਦੇ ਟਰਾਲੀ ਕੱਢਣ ਚੱਲਿਆ ਬਾਹਰ, ਰੂ ਰੂ ਕਿਹੜਾ ਬਚ ਗਿਆ ਸੀ ਉਹ ਰੱਖਤਾ, ਅਤੇ ਆਪਾਂ ਟਰੈਕਟਰ ਬਾਹਰ ਕੱਢ ਦਈਏ, ਸੁਪਰ ਸੀਡਰ ਪਾਉਣਾ ਟਰੈਕਟਰ ਮਗਰ, ਅਤੇ ਇਹਦੀ ਬੀਜੀ ਸੀਗੀ ਉਹਦਾ ਰਿਓ ਪਤਾ ਨਹੀਂ ਕਿਹੋ ਜਿਹਾ ਸੀਗਾ, ਆ ਪੈਪਾਂ 'ਚ ਫਸ ਗਿਆ, ਅਤੇ ਹੁਣ ਸੁਪਰ ਸੀਡਰ ਧੋਣਾ, ਅਤੇ ਨਾਲ ਦੀ ਨਾਲ ਦਿਖਾਉਂਦੇ ਕੀ ਕਰਦੇ ਹਾਂ, ਇਹਨੂੰ ਧੋ ਦਈਏ, ਅਤੇ ਨਾਲੇ ਮਿੱਟੀ ਬਹੁਤ ਲੱਗੀ ਆ ਉਹ ਲਾ ਦਈਏ, ਹੌਲਾ ਕਰ ਦਈਏ ਇਹਨੂੰ, ਅਤੇ ਆਪਾਂ ਟਰੈਕਟਰ ਆ ਬਾਹਰ ਕੱਢ ਦਈਏ ਪਹਿਲਾਂ, ਟਰੈਕਟਰ ਵੀ ਧੋਤਾ ਸੁਪਰ ਸੀਡਰ ਵੀ ਧੋਤਾ, ਅਤੇ ਸੁਪਰ ਸੀਡਰ ਤਾਂ ਧੋਤਾ ਵਾ ਕਿਹਦੀ ਬੀਜ ਗਏ ਸੀ ਉਹ ਰਿਓ ਜੰਮ ਗਏ, ਮੈਂ ਪਹਿਲਾਂ ਦੱਸਿਆ, ਅਤੇ ਫਿਰ ਕੱਲ੍ਹ ਨੂੰ ਕਿਹਦੀ ਬੀਜਣੀ ਸੀ ਫਿਰ ਰਿਓ ਨਹੀਂ ਪੈਣਾ ਸੀਗਾ, ਅਤੇ ਤਾਂ ਕਰਕੇ ਫਿਰ ਧੋਣਾ ਪੈਂਦਾ, ਅਤੇ ਹੁਣ ਲਵਾ ਦੀ ਅੰਦਰ, ਅਤੇ ਟਰੈਕਟਰ ਵੀ ਚਮਕਾ ਤਾ, ਆਹ ਟਰੈਕਟਰ ਰਹਿ ਗਿਆ, ਕੱਲ੍ਹ ਸੁਹਾਗਾ ਮਾਰ ਕੇ ਫਿਰ ਇਹਦੇ ਹੀ ਪਾਣੀ ਮਾਰ ਦਾਂਗੇ, ਇਹਦੇ ਗੱਲਾਂ ਪਾਣੀ ਮਾਰਿਆ ਮਿੱਟੀ ਫੇਰ ਨਿਕਲਿਆ ਜੀ, ਚੱਲ ਕੱਲ੍ਹ ਨੂੰ ਖੱਤੇ ਜੀ ਚੱਲਣਾ ਵਾ, ਫੇਰ ਧੋ ਕੇ ਚੰਗੀ ਡੀਜ਼ਲ ਡੂਜ਼ਲ ਮਾਰ ਕੇ ਫੇਰ ਕਿਸੇ ਦਿਨ ਧੋ ਕੇ ਅੰਦਰ ਲਾਵਾਂਗੇ, ਅਤੇ ਲਾ ਦਈਏ ਹੁਣ ਇਹਨੂੰ ਅੰਦਰ, ਅਤੇ ਇਹਨੂੰ ਵੀ ਨਾਲ ਲਾ ਦਈਏ, ਫੇਰ ਮੈਂ ਆਹ ਪਤਾ ਨਹੀਂ ਟਾਰਚ ਇਹਨੂੰ ਕਿੱਥੋਂ ਮਿਲ ਗਈ, ਜਿੰਨਾ ਚਿਰ ਮੈਂ ਇਹਨੂੰ ਧੋਂਦਾ ਸੀਗਾ ਅੱਖਾਂ ਜੀ ਮਾਰੀ ਗਿਆ, ਕੰਮ ਨਹੀਂ ਕਰ ਦਿੰਦਾ, ਲਓ ਕੋਈ ਗੱਲ ਹੈ, ਕੋਈ ਗੱਲ ਆ ਦੇਖ ਲਓ ਹੜਦਾ ਨਹੀਂ, ਇਹਦਾ ਟਾਰਚ ਖੋਣੀ ਪੈਣੇ, ਲਓ ਟਰੈਕਟਰ ਦੇ ਨਾਲ ਇੰਨੀਆਂ ਇੰਨੀਆਂ ਟਾਰਚਾਂ ਦਿੱਤੀਆਂ ਹੋਈਆਂ ਨੇ, ਤਾਂ ਵੀ ਹੜਦਾ ਨਹੀਂ ਬੱਗੇ ਲੈਣ, ਉਹ ਰਹਿ ਗਿਆ ਥੋੜ੍ਹਾ ਜਿਹਾ, ਉਹ ਤੂੰ 5 ਰੁਪਏ ਦਿਹਾੜੀ 'ਤੇ ਰੱਖਿਆ ਹੋਇਆ ਤੂੰ ਮੇਰਾ, ਲੈ ਆ ਕੋਈ ਗੱਲਾਂ 'ਚ ਕਰ ਲੈ ਕਮਲ, ਚਲੋ ਠੀਕ, ਟਰੈਕਟਰ ਤਾਂ ਲਾ ਤੇ ਸੀ ਅੰਦਰ, ਅਤੇ ਇੱਧਰ ਅੱਧੀ ਰਾਤ ਹੋਈ ਪਈ ਆ, ਅੱਗ ਸੇਕਣ ਲੱਗੇ ਆ ਚੁੱਲ੍ਹੇ ਮੂਹਰੇ, ਨਾਲ ਛੋਟਾ ਅਰਜਨ ਵੀ ਬਿਠਾਈ ਬੈਠੇ ਆ, ਦੇਖੋ ਬਾਹਲੀ ਠੰਡ ਹੋ ਗਈ ਹੁਣ, ਲੈ
ਤੇ ਕਰਦੇ ਹਾਂ ਵਲੌਗ ਦਾ ਇੱਥੇ ਐਂਡ ਤੇ ਮਿਲਦੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ ਚੰਗਾ ਜੀ ਚਲਤਾ ਹੈ ਕਹਿੰਦੇ ਦਬ ਕੇ ਐ ਕਿੱਥੇ ਦਬ ਗਿਆ ਇਹ ਕਿਤੇ ਦਬਣਾ ਇਹ ਗੱਲਾਂ ਨੇ ਐ ਕੋਟ ਦੋ ਨਾਲ ਸੰਤ ਦਬ ਜਾਣ ਵੀਡੀਓ ਬਹੁਤ ਆਉਣਗੀਆਂ ਬਹੁਤ